ये फस दिया गेर एदा जे लोच फस गया तो लोच ही रहना बहुत टाइम है ना। जमा ही पिंड वाले आ जी तो आंढ गुआढ़ चो ना चक्की देने प्रिंसे को यह जे होंगे ने भी जेडे मैं कह देना तू को रख ला आपदे। मेरे ताया जी का नाम गिजा सिंह सीगा जी, सो मेरा तो नाम उधरों ही आया हुआ गिजा। मैंने कहते तुम तो भाजी कहा भी जो रोल वधिया हो किसी भी एक्टर को लेके जाओ तो पक्का करूंगा। मैं यार मैं करन तैयार हाँ, तुम तो मेरी गांजी कढ़ाने लगे है ना। हले तो असी थोड़े सवाल का जवाब देने के काबिल होए नहीं, मैथड़ा वाला हिसाब सानू तो आया है नहीं हले है ना। अभी तो आपके हिसाब ना ही करते हैं, सीन करते हैं, सीन तो बाद देख लें भी ठीक लगता कि नहीं लगता। क्योंकि भाई जी कहने कट मैं की गल कहना ये तो पम्मे वांगू पैंदा मैनू। वार्निंग तो अज भी हीरो प्रिंस ही है तो मैं भी वड्डा हीरो हाँ। जी अकल आक्के खा के आँदी है बादाम खा के नहीं है ना, उदो सिर्फ बादाम ही सी गले कि वो 12 साल वाली गल जी है। ऐसी चप्पली वाला सीन बहुत घंट का मतलब बेस्ट सीन आओ। हाँ जो तुम वार्निंग प्यार किया वार्निंग देखने चले हो थोड़ा अं वार्निंग ही दिखावे। पहले तो तुहानूं बहुत बहुत मुबारक कि इट्स फॉर द वेरी फर्स्ट टाइम कि असी स्टार कास्ट दियां ही तीन रोज़ देख रहे हैं सारे ही स्टार्स ने जिहदे विच, सो अ बिग क्लैपिंग फॉर यू ऑल कि इन्नी वड्डी जिहड़ी स्टार कास्ट है तुसीं एक फिल्म दे विच लैके आंदी है। और सैकेंडली जदों कॉमेडी भी शुरू हुई तो गिप्पी गरेवाल तो शुरू हुई तो जदों एक्शन भी आया वैब सीरीज़ होवे या फिल्म आवे तो गिप्पी गरेवाल लैके आंदा है। सो वेरी थैंक्स टू यू कि तुसीं इन्नियां सोहणियां फिल्मां इंडस्ट्री च लैके आ रहे हो। मेरा सवाल ये कि जिहड़ी कास्टिंग हुई है लाइक हर एक किरदार हर एक करैक्टर अपने आप दे विच कह लईए कि एक बहुत वड्डा है, सो ये जिहड़ी कास्टिंग सीगी ये किवें पूरी हुई? और स्पैशली राहुल देव सर ने जिवें दा ने कहा कि मैं ना सब दे एंटी हाँ तो ओरा भी चाहिए सी कि सब दे एंटी है तो सब नूं हैंडल भी कर सके राइट। सो ये पूरी कास्टिंग दा प्रोसैस किवें होया? एक्चुअली की आ जो तुसीं फिल्म लिखते हो ना जी जो असीं सीन डिस्कस करते हैं जो कोई भी कहानी लिखी जाती है तो काफ़ी चीज़ा तो ना उदों ही क्लीयर हो जाती हैं साडे मन च आर्टिस्ट आने लग जाते हैं कि यार आ हो आ हो। जदों असीं इन वाला रोल रखिया सी रणजीत वाला तो तुम बिलीव करो असी काफ़ी गल्लां बातें करके साडा कॉमन डिसीजन सीगा कि राहुल भाई नाल गल करिए भी ये करनगे फिल्म सानू इदां लग क्योंकि मैनू हमेशा इदां लगता कि किसी भी राइट एक्टर नू राइट रोल दिता जाए ना वो जिमें मर्जी होवे चीज़ा मैनेज करके आउंदा ही आउंदा क्योंकि उहदा परपस ये नहीं होंदा क्योंकि भी मैनू पैसा मिल रहा मैनू आह चीज़ मिल रही है नहीं, पहला परपस उहदा ये होंदा कि आई वॉन्ट टू डू समथिंग कि यार मैं की करा मेरे लिए कि मैनू देख के लोग कहेंगे वाह आ रहा बंदा। सो असी सारे ओ हाँ सो इस एक उदा की फिल्म आ जेनुअनली जिमें जे किसी दो सीन ने ना वो भी इन्ने घेंट ने वो ही ने हर बंदे दी एक स्टाइलाइज्ड इंट्रो आ गया यार बंदा आ रहा ईवन के ट्रेलर भी इदा है। सो वो मैनू लगता कि मैं तो प्रिंस नू बहुत वधिया नरेशन दित्ती सी कि भी ऐं करके दसनी आ उन्हें अगे भाजी ने पता नहीं किमें सुनाई गुड़ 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 करके थैंक यू भाजी का फिर भी मन गए तो मैनू कहना मैं पूछया मैं क्या तेरी गल हों भाई ने कहना हाँ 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 मैं कहना मैं देना नरेशन भाई मैं ठीक है तो यदा की आदा मैं तेन पहला दसिया ये फस दिया गेर यदा जो लोच फस गया तो लोच ही रहना बहुत टाइम है ना, कई बार चीज़ सूत नहीं आती यदि तो मैंने याद है एक सीन पर भी एक दिन एक सीन कर आ गया सवेरे कहना उस्ताद जी रात जड़ा सीन किया ना गल नहीं बनी हैगी कहना वो मैं क्यों पता नहीं कहना बस सूत जहाँ नहीं आया है कहना गल नहीं बनी अच्छा ये भी आ गए मेरे को कहने भाजी वो सीन की गल नहीं बनी हैगी है ना भी कल शूट किया जो फिर वो सीन दोबारा रीशूट किया फिर उही सीन माहौल ही गेम ही बदल गई है ना। एक्चुअली क्या कि कई बार ना चीज़ फिट बहन की गल होंगी जो हम धीरे वाला रोल है धीरे का रोल सच्ची ही असी क्योंकि मैं धीरे को जानता नहीं सी पहला एक दो बंद सुनाया सी ईवन आप गल की गेले वाली भी उन्होंने भी सुनाया और डेटा नहीं सीगिया वो एक दो बंद होर सुनाया कहने जी असी आह करना नहीं अस किसी ने कहा मैं आह नहीं करना मैं वह नहीं करना बाय चांस धीरा मेरे को आया मैंने लग्या मैं यार बड़ी वधिया लुक है कि यार ये गल की जाए और अज देखो तुम इंपोर्टेंट करैक्टर है वार्निंग पहला छिंदा सी हुण कीपा है
दे आर वेरी इंपॉर्टेंट पार्ट ऑफ वार्निंग. एडा स्ट्रोंग रोल पहला पहली वार्निंग च रहा, हूँ ये भी बहुत सुपर स्ट्रोंग रोल आ. सो ये उदा वा. सो कई बार की है कि मैनू इदा लगता हूँ कि जो राइट कास्ट हो जाए तो समझ लो तुसी मतलब 75% जंग तुसी जित ली उत्थे. हैलो भीरे, जी ये कि सूत्र आ गए पहले ही. ये दो ही सूत्र ने, एक तो आ बैठा सूत्र मेरा, इन्हें ही इन्हें गल नहीं की होनी. अच्छा जी जी जी, असं बना रहे हैं भाजी. हाँ जी, एक दो फिल्में इदा दियाँ बना रहे हैं, एक अमरी प्लैन कर रहा जी. तो हूँ सूत्रा ने जो खबर बाहर कट ही दी है, थोड़ा मैं दस दिना भी अमरी बना रहा एक फिल्म कुछ इदा की, जिदे च इधरले करैक्टर उधर, उधरले करैक्टर उधर, असं कर कोशिश कर रहे हैं. जी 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 जी, नहीं नहीं हूँ 12 साल वेट नहीं कराते है. हूँ तो असं एक्चुअली की है ना भाजी, मैं उही कहना भी कई बार ना गल पटे पर चढ़न नहीं होंगी है काम, है ना. हूँ सैट हो गया, हूँ चीज़ा सैट ने, हूँ असं रेगूलर फिल्मा बना रहे हैं. उदो असं भी बहुत डिपेंडेंट सी, कोई प्रोड्यूसर आऊगा, प्रोड्यूसर भी बहुत अनप्रोफेशनल कई बार होंगे सके, कई बार कोई फिल्म बन जाती सी राइट प्रमोट नहीं सी होंगी, कई बार फिल्म राइट नहीं सी बनती, बहुत चीज़ा होंगे सी. फिर साढ़े को टेक्नीशियन ब बंदे जो होना, असं उतो बलजीत भाजी ने लिया, बलजीत भाजी तो आ गए, इन्हों अगे कोई टीम ही नहीं गई सपोर्टिव, अगे चीज़ा नहीं, वो बड़े हौश पौश सगा. सो हूँ राइट चीज़ा फिट बैठिया ने, तो डेफिनेटली बनावे जी. गिपी भीरे भाई, सत श्रीकाल जी. एक एक सैकेंड जी, मैं एक्चुअली इन्हों एक ऑफिशियल गुजारिश कर देना कि वो 12 साल वाली गल जी है जी. गिपी भीरे जिदा ना बाई होने पहले जिक्र किया कि वार्निंग फिल्म आ जी, वाकई लोग फिल्म होगी, तो पम्मे लोगों ने जिंदा रखिया, तो लगता नहीं कि पम्मे हूँ बहुत बचा के रखना पैना, वार्निंग के होर बहुत एपीसोड करने पैने अपन. भाजी देखो, मैं प्रिंस ने यह गल कही, मैं क्या भी हर चीज़ का ना एक समा आ. सो तुसी पहली गल देखो, मैं ना एक किसी होर वधिया एक्टर नू एक रोल ऑफर किया, तो मैं क्या यार तुसी ये रोल कर लो. उन्हें इसलिए नहीं किया कि यार इहदा हीरो प्रिंस है, मैं तो प्रिंस तो बड़ा हीरो हाँ, वार्निंग का अज भी हीरो प्रिंस ही है, तो मैं भी बड़ा ही हीरो हाँ, मैं कर रहा उहदे नाल एज ए करैक्टर आर्टिस्ट, क्योंकि मैनू ऐ लगता कि मेरा रोल आप घेंट है, प्रिंस का रोल, प्रिंस का रोल घेंट है. अज जो डिजर्व करता होगा तुहानू वह चीज़ मिलेगी. फिल्म जे इमानदारी ने भाजी कैरी ऑन जट्टा फिल्म का प्रोड्यूसर मैं खुद आप है, और उहदे विच मेरे वड्डे भरा बीनू ढिल्लों का, मेरे डैडी भल्ला साहब का, मेरे दोस्त गुरप्रीत घुग्गी जी का रोल मेरे तो सुपर स्ट्रोंग है. मैं जिमें मर्जी समीप भाई को कह के नहीं यार मेरा रोल स्ट्रोंग कर, उहदा की भाजी, लोग जो चीज़ देखनी चाहते हैं, जो कॉन्टेंट है, जिस तरीके ना फिल्म वधिया बनती है, उवें ही बनानी चाहिए आ. अदरवाइज वट इज़ द परपज, मैं पैसे दे के एक आर्टिस्ट को लैके आया, अब मैं राहुल भाजी को लैके आया, तो मैं उन्होंने यूज़ ही नहीं कर रहा. वट इज़ द परपज ऑफ दैट थिंग, उन्होंने टैलेंट आ जोड़ा, मैंने वो यूज़ करना चाहिए ना, कि लोग फिल्म देख के कहकर यार वाकई ये बंदा दोबारा दोबारा लैके आओ, और ये भी खुश होंगे, ऑडियंस भी खुश हो रही है, उस तो बैटर की होर तो कोई हो ही नहीं सकता. सो इस करके मैं कदे भी ये चीज़ नहीं सोची, तो हूँ जिनी देर सानू लगता भी आए हाँ जो तुम कह रहे हो, उन्नी देर तो बचा के रखना पैना, इतना ऊँ भी बहुत सामभ सामभ रखते हैं. सारेनु सत श्री अकाल, मेरा नाम पत्रकार मनप्रीत औलख, पंजाब प्रथम अदारे तो. गिप्पी भाजी, इस दे विच जिहड़े करैक्टर्स दे नाम ने जिवें गेजा, गेला, सीटी, कीपा, ये नाम बहुत देसी आ, अक्सर पिंडां दे विच, शहरां दे महल्लियां दे विच ये नाम हुंदे आ. इहो जिहे नामां वाले कोई ट्रक ड्राइवर है, कोई किसी शैलर च काम करदा है, जां इदां इन्हां दे विच कुछ लोग क्रिमिनल भी हुंदे आ. ये करैक्टर जो फिल्म दे ने, ਇਹ ਰੀਅਲ ਕਰੈਕਟਰ ਤੋਂ ਇਨਸਪਾਇਰ ਹੈਗੇ ਨੇ ਜਾਂ ਸਾਰੇ ਕਾਲਪਨਿਕ ਨੇ? ਨਹੀਂ ਨਹੀਂ ਜੀ, ਰੀਅਲ ਤੋਂ ਤਾਂ ਬਿਲਕੁਲ ਇਨਸਪਾਇਰ ਨਹੀਂ ਗਏ, ਬਟ ਮੈਂ ਵੈਸੇ ਤੁਹਾਨੂੰ ਦੱਸਾਂ ਕਿ ਅਸੀਂ ਤਾਂ ਜਮਾਂ ਹੀ ਪਿੰਡਾਂ ਵਾਲੇ ਆ ਜੀ, ਅਤੇ ਆਂਢ ਗੁਆਂਢ 'ਚੋਂ ਨਾਂ ਚੱਕੀਦੇ ਨੇ. ਪ੍ਰਿੰਸ ਕੋਲ ਤਾਂ ਇਹੋ ਜਿਹੇ ਹੁੰਦੇ ਨੇ ਵੀ ਜਿਹੜੇ ਮੈਨੂੰ ਕਹਿੰਦੇ ਨਾ ਤੂੰ ਕੋਲ ਰੱਖ ਲਾ ਆਪਦੇ, ਇਹ ਨਹੀਂ ਪਾਉਣਾ ਹੈਗਾ. ਮੈਂ ਕਿਹਾ ਵੀ ਇਹ ਤੇਰੇ ਵਾਲਾ ਦਾ ਵਾਲਾ ਹੀ ਗਾਂ ਹੋ ਗਿਆ, ਹੈ ਨਾ, ਅਤੇ ਇਹਦੇ ਵਾਲੇ ਕਦੇ ਕਦੇ ਉਹ ਹੁੰਦੇ ਆ. ਪਰ ਕਈ ਨਾਂ ਜਿਵੇਂ ਹੁਣ ਕੀ ਆ ਕਿ ਪਹਿਲੀ ਫਿਲਮ ਦਾ ਸਟੋਰੀ ਸਕਰੀਨ ਪਲੇ ਮੈਂ ਲਿਖਿਆ ਸੀ, ਡਾਇਲੋਗ ਪ੍ਰਿੰਸ ਨੇ ਲਿਖੇ ਸੀ. ਐਤਕੀ ਫਿਰ ਮੈਂ ਇਹਨੂੰ ਕਿਹਾ ਵੀ ਇੱਧਰ ਹੀ ਆਮਦ ਹੋ ਰਹੀ ਆ, ਮੈਨੂੰ ਕੋਲ ਛੱਡ ਕੇ ਰਹਾਂ ਕੰਮ ਐਤਕੀ. ਪਰ ਨਾ ਜਿਹੜੇ ਸਾਡੀ ਟੀਮ ਆ ਜਿਹੜੀ, ਉਹ ਅਸੀਂ ਹਮੇਸ਼ਾ ਇਕੱਠੇ ਕੰਮ ਕਰਦੇ ਹਾਂ. ਕੋਈ ਵੀ ਇਨਪੁੱਟ ਕਿਸੇ ਫਿਲਮ ਦੀ ਵੀ, ਕਿਸੇ ਚੀਜ਼ ਦੀ ਵੀ, ਅਸੀਂ ਕਦੇ ਲਾਈਫ ਦੇ ਵਿੱਚ ਕ੍ਰੈਡਿਟ ਲਈ ਕੰਮ ਨਹੀਂ ਕਰਦੇ ਹੈਗੇ. ਹੁਣ ਮੇਰੀ ਚਾਹੇ ਪ੍ਰਿੰਸੇ ਨੇ ਲਿਖਿਆ, ਹੁਣ ਇਹਦੀ ਫਿਲਮ ਸੀ ਪੰਛੀ,
ਉਹ ਇਹਨਾਂ ਨੇ ਬਣਾਈ ਇਹਨਾਂ ਨੇ ਕੀਤੀ ਸਾਡਾ ਉਹ 'ਚ ਉਈ ਫੁੱਲ ਜ਼ੋਰ ਲੱਗਾ ਹੋਇਆ ਸੀ ਕਿ ਯਾਰ ਸਾਡੇ ਬੰਦੇ ਦੀ ਫਿਲਮ ਹੈ ਕਿ ਵਧੀਆ ਕੀਤੀ ਜਾਵੇ ਹੁਣ ਅੱਜ ਅਮਰ ਬਣਾਉਂਦਾ ਸੀ ਅਮਰ ਅਸੀਂ ਇਹਨੂੰ ਬਣਾ ਕੇ ਇੱਕ ਚੀਜ਼ ਦਿੰਦੇ ਸੀ ਉਹਨੂੰ ਲੈ ਕੇ ਆਉਂਦਾ ਸੀ ਆਪਦੀਆਂ 10 ਇਨਪੁੱਟਾਂ ਦਿੰਦਾ ਸੀ ਕਈ ਵਾਰੀ ਸਾਨੂੰ ਲੱਗਦਾ ਸੀ ਕਿ ਨਹੀਂ ਠੀਕ ਸਾਡੇ 'ਚ ਕੋਈ ਈਗੋ ਕਲੈਸ਼ ਨਹੀਂ ਸੀ ਹੁੰਦਾ ਉਵੇਂ ਆ ਸੋ ਉਵੇਂ ਨਾਮ ਨੇ ਜਿਹੜੇ ਉਹ ਸਾਰੇ ਅਸੀਂ ਕਰਦੇ ਹਾਂ ਵੀ ਯਾਰ ਇਹਦਾ ਨਾਮ ਆਹ ਰੱਖ ਲਈਏ ਉਹਦਾ ਨਾਮ ਆਹ ਰੱਖ ਲਈਏ ਮੇਰੇ ਤਾਇਆ ਜੀ ਦਾ ਨਾਂ ਗਿੱਜਾ ਸਿੰਘ ਸੀਗਾ ਜੀ ਸੋ ਮੇਰਾ ਤਾਂ ਨਾਂ ਉੱਧਰੋਂ ਹੀ ਆਇਆ ਹੋਇਆ ਗਿੱਜਾ ਅਤੇ ਪਰ ਪੰਮੇ ਦਾ ਹੀ ਪਹਿਲਾਂ ਹੀ ਰੱਖ ਲਿਆ ਸੀ ਮੈਂ ਪੰਮਾ ਉਦੋਂ ਇਹਦਾ ਮੈਂ ਰੱਖਿਆ ਜੀ ਇਹਦਾ ਨਾਮਕਰਨ ਮੈਂ ਕੀਤਾ ਅੱਗੇ ਇਹਨੇ ਗਈਆਂ ਦਾ ਕੀਤਾ ਹੈ ਨਾ ਹਾਂ ਉਵੇਂ ਆ ਜੀ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਕੁਲਵੰਤ ਗਿੱਲ ਬੜੀ ਖੁਸ਼ੀ ਦੀ ਗੱਲ ਹੈ ਮੈਂ ਸਿਰ ਵਧਾਈ ਫੋਨ ਕੀਤਾ ਹੈ ਤੁਹਾਡੀ ਪਹਿਲੀ ਪੈਰਿਸ ਕਾਨਫਰੰਸ ਜਿਹੜੀ ਹਰਨਾਮੀ ਹੋਈ ਸੀ ਉਹਦੀ ਵੀ ਮੈਂ ਗਵਾਹ ਸੀ ਉਹਦੀ ਵੀ ਕੈਮਰੇ 'ਤੇ ਸੀ ਮੈਂ ਤੁਹਾਡਾ ਇੰਟਰਵਿਊ ਕਰਿਆ ਸੀਗਾ ਜੀ ਜੀ ਉਸ ਤੋਂ ਬਾਅਦ ਐਡੇ ਵੱਡੇ ਕੈਨਵਸ ਸੀ ਮੈਂ ਅੱਜ ਰਿਕਾਰਡ ਕਰ ਰਿਹਾ ਤੁਹਾਨੂੰ ਜੀ ਔਰ ਤੁਹਾਡੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਭਾਈ ਔਰ ਉਦੋਂ ਤੱਕ ਦਾ ਜਿਸੋਂ ਪਹਿਲਾਂ ਹਰਨਾਮੀ ਜੋ ਆਇਆ ਸੀ ਬੜੀ ਪੁਰਾਣੀ ਗੱਲ ਹਾਂ 2000 ਉਦੋਂ ਦੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਹੋ ਗਿਆ ਉਹ ਲਾਈਫ ਵਧੀਆ ਸੀ ਕਿ ਆ ਕਿਉਂਕਿ ਹੁਣ ਸਟਾਰਡਮ ਬਹੁਤ ਜ਼ਿਆਦਾ ਹੋ ਗਿਆ ਸਕਿਉਰਿਟੀ ਹੈ ਜੀ ਹੈ ਵੋ ਹੈ 24 ਸਾਲ ਪਹਿਲਾਂ ਮੈਂ ਵੀ ਉਦੋਂ ਨਾਲ ਹੀ ਸੀ ਤੁਹਾਡੇ ਅਤੇ ਮੈਂ ਪ੍ਰੈਸ ਕਾਨਫਰੰਸ ਜਿਹੜੀ ਮੋਹਾਲੀ ਪ੍ਰੈਸ ਕਲੱਬ 'ਚ ਹੋਈ ਸੀ ਆਪਣੀ ਅਤੇ ਕਿੱਦਾਂ ਦਾ ਫਰਕ ਮਹਿਸੂਸ ਕਰ ਰਹੇ ਹੋ ਉਦੋਂ ਅਤੇ ਹੁਣ ਦੇ ਵਿੱਚ ਭਾਜੀ ਐਕਚੁਅਲੀ ਕੀ ਸੀ ਜਦੋਂ ਹਰ ਬੰਦੇ ਦੀ ਲਾਈਫ ਦੇ ਵਿੱਚ ਇੱਕ ਟਾਈਮ ਆਉਂਦਾ ਵਾ ਉਹ ਨਾਲ ਦੀ ਨਾਲ ਗਰੋ ਕਰੀ ਜਾਂਦਾ ਨਾਲ ਦੀ ਨਾਲ ਚੀਜ਼ਾਂ ਵੀ ਉਹ ਜਿਵੇਂ ਜਿਵੇਂ ਡਿਵੈਲਪ ਹੁੰਦੀ ਆ ਉਹ ਮਚਿਓਰ ਹੁੰਦਾ ਜਾਂਦਾ ਉਹਦੀ ਥਿੰਕਿੰਗ ਬਦਲਦੀ ਜਾਂਦੀ ਆ ਥੋਟ ਪ੍ਰੋਸੈਸ ਚੇਂਜ ਹੋ ਜਾਂਦੇ ਨੇ ਹਰ ਉਵੇਂ ਹੀ ਸਾਡੇ ਨਾਲ ਹੋਇਆ ਜੀ ਸਾਰੀਆਂ ਚੀਜ਼ਾਂ ਅਸੀਂ ਵੀ ਜਿਵੇਂ ਕਹੀਏ ਕਿ ਬੰਦਾ ਆਪਣੀਆਂ ਗਲਤੀਆਂ ਨੂੰ ਦੇਖ ਦੇਖ ਸਿੱਖਦਾ ਰਹਿੰਦਾ ਅਸੀਂ ਵੀ ਬਹੁਤ ਚੀਜ਼ਾਂ ਬਹੁਤ ਮਿਸਟੇਕਾਂ ਕੀਤੀਆਂ ਹੁਣ ਸਾਨੂੰ ਵੀ ਇੱਦਾਂ ਲੱਗਦਾ ਕਿ ਨਹੀਂ ਯਾਰ ਆਹ ਚੀਜ਼ ਨਹੀਂ ਉਹ ਚੀਜ਼ ਨਹੀਂ ਉਹ ਉਹਦੇ ਕਹਿਣਗੋ ਵੀ ਜਿਹੜੀ ਅਕਲ ਆ ਉਹ ਧੱਕੇ ਖਾ ਕੇ ਆਉਂਦੀ ਆ ਬਦਾਮ ਖਾ ਕੇ ਨਹੀਂ ਹੈ ਨਾ ਸੋ ਹੁਣ ਧੱਕੇ ਖਾ ਲਏ ਨੇ ਉਦੋਂ ਸਿਰਫ ਬਦਾਮ ਹੀ ਸੀਗੇ ਇਕੱਲੇ ਸੋ ਬਹੁਤ ਫਰਕ ਆ ਉਸ ਚੀਜ਼ ਦਾ ਜੀ ਹਾਂਜੀ ਗਿੱਪੀ ਜੀ ਯੂਵ ਆਲਵੇਜ਼ ਬੀਨ ਇੰਸਟਰੂਮੈਂਟਲ ਬਿਹਾਈਂਡ ਟੇਕਿੰਗ ਪੰਜਾਬੀ ਸਿਨੇਮਾ ਟੂ ਨਿਊ ਲੈਵਲ ਤੁਸੀਂ ਜਿਸ ਤਰ੍ਹਾਂ ਮਹੇਸ਼ ਬਾਬੂ ਹੈ ਨਾ ਸਾਊਥ ਦੇ ਵਿੱਚ ਤੁਸੀਂ ਉਹ ਕੰਮ ਨਿਭਾ ਰਹੇ ਹੋ ਪੰਜਾਬੀ ਫਿਲਮ ਇੰਡਸਟਰੀ ਲਈ ਲਾਈਕ ਬਾਲੀਵੁੱਡ ਅੱਜ ਗਿੱਪੀ ਗਰੇਵਾਲ ਨੂੰ ਜਾਣਦਾ ਪੰਜਾਬੀ ਸਿਨੇਮਾ ਦੇ ਵਿੱਚ ਆਫਟਰ ਡੂਇੰਗ ਕੈਰੀ ਔਨ ਜੱਟਾ 3 ਟੇਕਿੰਗ ਇਟ ਟੂ 100 crore ਕਲੱਬ ਨਾਓ ਵਟ ਇਜ਼ ਯੋਰ ਨੈਕਸਟ ਐਂਬੀਸ਼ਨ ਫੋਰ ਪੰਜਾਬੀ ਸਿਨੇਮਾ ਦੇਖੋ ਐਕਚੁਅਲੀ ਕੀ ਹੈ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ 100 crore ਜਾਂ ਕੁਛ ਵੀ 200 crore ਸਮਥਿੰਗ ਮੈਨੂੰ ਇੱਦਾਂ ਲੱਗਦਾ ਕਿ ਹਰ ਫਿਲਮ ਦਾ ਇੱਕ ਜ਼ੋਨ ਹੈ ਆਪਣੇ ਇੱਥੇ ਕਾਮੇਡੀ ਫਿਲਮਾਂ ਫਿਰ ਵੀ ਵਰਕ ਕਰਦੀਆਂ ਨੇ ਬਹੁਤ ਅੱਛੀਆਂ ਐਕਸ਼ਨ ਫਿਲਮਾਂ ਦਾ ਉਲਟਾ ਬਾਕਸ ਆਫਿਸ ਨਹੀਂ ਹੁੰਦਾ ਬਟ ਅਸੀਂ ਇਸ ਤੋਂ ਐਕਸਪੈਕਟ ਕਰ ਰਹੇ ਹਾਂ ਵਾਰਨਿੰਗ ਤੋਂ ਕਿਉਂਕਿ ਵਾਰਨਿੰਗ ਜਦੋਂ ਪਹਿਲੀ ਆਈ ਸੀ ਤੁਸੀਂ ਬਿਲੀਵ ਕਰਿਓ ਬਹੁਤ ਛੋਟੇ ਬਜਟ ਦੀ ਫਿਲਮ ਸੀਗੀ ਔਰ ਬਿਲਕੁਲ ਹੀ ਪ੍ਰਮੋਟ ਨਹੀਂ ਸੀ ਹੋਈ ਠੀਕ ਹੈ ਉਹਦੀ ਕਿਤੇ ਕੋਈ ਐਡ ਨਹੀਂ ਸੀ ਕੋਈ ਕੁਛ ਨਹੀਂ ਸੀ ਉਹ ਉਸ ਟਾਈਮ ਦੇ ਵਿੱਚ ਵੀ ਵੱਡੀ ਹਿੱਟ ਸੀਗੀ ਫਿਲਮ ਠੀਕ ਹੈ ਜੀ ਬਾਹਰ ਵੀ ਉਹ ਬਹੁਤ ਲੋਕਾਂ ਨੇ ਪਸੰਦ ਕੀਤੀ ਈਵਨ ਕਿ ਓਵਰਸੀਜ਼ ਦੇ ਵਿੱਚ ਨਾ ਐਕਸ਼ਨ ਫਿਲਮਾਂ ਇਫ ਆਮ ਨੋਟ ਰੋਂਗ ਸਾਨੀ ਸਾਹਿਬ ਕਲੀਅਰ ਕਰ ਸਕਦੇ ਆ ਐਕਸ਼ਨ ਫਿਲਮਾਂ ਕੋਈ ਦੇਖਦਾ ਹੀ ਨਹੀਂ ਹੈ ਬਿਲਕੁਲ ਈਵਨ ਜਿੰਨੀਆਂ ਐਕਸ਼ਨ ਫਿਲਮਾਂ ਆਈਆਂ ਨੇ ਉਹਨਾਂ ਨੂੰ ਕਿਸੇ ਨੇ ਬਾਹਰ ਦੇਖਿਆ ਨਹੀਂ ਗਾ ਅਤੇ ਕਿਉਂਕਿ ਜਿਹੜੀ ਮਸਤਾਨੇ ਆ ਉਹਨੂੰ ਮੈਂ ਐਕਸ਼ਨ ਕੰਸਿਡਰ ਨਹੀਂ ਕਰਦਾ ਹੈਗਾ ਮਸਤਾਨੇ ਫਿਲਮ ਉੱਧਰ ਸਾਰੇ ਕਿਤੇ ਚੱਲੀ ਹੈ ਬਟ ਜਿਹੜੀਆਂ ਬਾਕੀ ਐਕਸ਼ਨ ਫਿਲਮਾਂ ਨੇ ਚਾਹੇ ਮੇਰੀਆਂ ਵੀ ਹੋਣ ਬਟ ਇੱਕ ਇਕੱਲੀ ਵਾਰਨਿੰਗ ਸੀ ਜਿਹਦਾ ਇੱਥੇ ਅਤੇ ਉੱਥੇ ਓਵਰਸੀਜ਼ 'ਚ ਵੀ ਬਿਜ਼ਨਸ ਬਹੁਤ ਵਧੀਆ ਸੀਗਾ ਓਵਰਸੀਜ਼ ਬਹੁਤ ਵਧੀਆ ਬਿਜ਼ਨਸ ਸੀ ਸੋ ਮੈਨੂੰ ਲੱਗਦਾ ਕਿ ਜਿਹੜੀਆਂ ਵੱਡੀਆਂ ਫਿਗਰਾਂ ਨੇ ਉਹ ਆਪਾਂ ਤਾਂ ਹੀ ਟੱਚ ਕਰ ਸਕਦੇ ਹਾਂ ਜੇ ਅਰਾਊਂਡ ਦਾ ਵਰਲਡ ਫਿਲਮ ਪ੍ਰੋਪਰਲੀ ਚੱਲਦੀ ਆ ਸੋ ਡੈਫੀਨੇਟਲੀ ਇਸ ਫਿਲਮ ਦੇ ਬਹੁਤ ਚਾਂਸਿਸ ਨੇ ਜੀ ਔਰ ਹੋਣੀ ਚਾਹੀਦੀ ਹੈ ਮੈਂ ਤਾਂ ਕਹਿੰਦਾ ਭਾਅ ਜੀ ਇਸ ਫਿਲਮ ਦੇ ਵਿੱਚ ਕੋਸਟਿਊਮ ਤੋਂ ਲੈ ਕੇ ਮੇਕਅਪ ਤੱਕ ਐਕਸ਼ਨ ਤੱਕ ਲੈ ਕੇ ਹੈ ਨਾ ਸਾਰਾ ਕੁਝ ਓਵਰਆਲ ਉਹ ਸਾਰੇ ਕੰਮ ਜੋ ਪਰਦੇ ਦੇ ਪਿੱਛੇ ਲੋਕ ਕਰਦੇ ਨੇ ਉਹ ਟੀਮ ਕਿਹੜੀ ਹੈ ਉਹਨਾਂ ਦੇ ਬਾਰੇ ਵੀ ਦੱਸ ਦਿਓ ਕਿੱਥੋਂ ਟੀਮ ਬਾਹਰੋਂ ਸੀ ਜਾਂ ਪੰਜਾਬ ਦੇ ਬੰਦੇ ਐਕਚੁਅਲੀ ਐਕਚੁਅਲੀ ਉਹ ਸਾਰੀਆਂ ਚੀਜ਼ਾਂ ਦਾ ਕ੍ਰੈਡਿਟ ਦਾ ਜਿਹੜਾ ਮੇਜਰ ਹੈਗਾ ਉਹ ਅਮਰ ਅਤੇ ਅਮਰ ਦੀ ਟੀਮ ਨੂੰ ਹੀ ਜਾਂਦਾ ਵਾ ਜੀ ਕਿਉਂਕਿ ਜਿਹੜੀ ਮੇਰੀ ਵੀ ਲੁੱਕ ਡਿਜ਼ਾਇਨ ਹੈ ਕਿਉਂਕਿ ਗੇਜਾ ਕਰੈਕਟਰ ਬੇਸ਼ੱਕ ਮੈਂ ਲਿਖਿਆ ਸੀ ਵੀ ਗੇਜਾ ਇੱਦਾਂ ਹੋਊਗਾ ਬਟ ਉਹ ਕਿੱਦਾਂ ਦਾ ਹੋਊਗਾ ਉਹ ਅਮਰ ਨੇ ਡਿਸਾਈਡ ਕੀਤਾ ਸੀਗਾ ਮੈਨੂੰ ਯਾਦ ਆ ਮੇਰੇ ਕੋਲ ਆ ਗਏ ਮੈਨੂੰ ਕਹਿੰਦੇ ਜੀ ਵਾਲ ਕੱਟਣੇ ਪੈਣੇ ਨੇ ਮੈਂ ਕਿਹਾ ਯਾਰ ਮੈਂ ਤਾਂ ਨਹੀਂ ਗੰਜ ਗੁੰਜ ਕੱਢਦਾ ਹੈਗਾ ਮੈਂ ਯਾਰ ਕਿਸੇ ਹੋਰ ਨੂੰ ਲੈ ਲਓ ਅਤੇ ਮੈਨੂੰ ਕਹਿੰਦੇ ਤੁਸੀਂ ਤਾਂ ਭਾਅ ਜੀ ਕਿਹਾ ਸੀਗਾ ਵੀ ਜੇ ਰੋਲ ਵਧੀਆ ਹੋਇਆ ਤਾਂ ਕਿਸੇ ਵੀ ਐਕਟਰ ਕੋਲ ਲੈ ਕੇ ਜਾਓ ਅਤੇ ਉਹ ਪੱਕਾ ਕਰੂਗਾ ਮੈਂ ਕਿਹਾ ਯਾਰ ਮੈਂ ਕਰਨ ਨੂੰ ਤਿਆਰ ਹਾਂ ਤੁਸੀਂ ਤਾਂ ਮੇਰੀ ਗੰਜ ਕਢਾਉਣ ਲੈ ਆ ਗਏ ਹੈ ਨਾ ਪਰ ਇਹ ਮੰਨੇ ਨਹੀਂ ਅਤੇ ਮੈਂ ਵਾਲ ਕਟਾਏ ਜੀ ਅਤੇ ਫਿਰ ਇਹਨਾਂ ਨੇ ਪਹਿਲੀ ਫਿਲਮ ਦੇ ਵਿੱਚ ਮੇਰਾ ਸਾਰਾ ਹੀ 2-4 ਮਿੰਟ ਦਾ ਰੋਲ ਸੀਗਾ ਅਤੇ ਉਹ 2-4 ਮਿੰਟ ਹੀ ਮੈਨੂੰ ਇੰਨੇ ਕੁ ਜ਼ਿਆਦਾ ਵਧੀਆ ਲੱਗੇ ਵੀ ਦੂਜੀ ਫਿਲਮ ਦੇ ਵਿੱਚ ਮੈਂ ਇਹਨਾਂ ਨੂੰ ਪੁੱਛੀ ਜਾਂਦਾ ਵੀ ਹੁਣ ਗੰਜ ਕਦੋਂ ਕਢਾਉਣੀ ਆ ਦੱਸੋ ਵੀ ਕਰੀਏ ਕਰਾਂ ਅਤੇ ਉਹ ਇਹਨਾਂ ਦਾ ਹੀ ਕ੍ਰੈਡਿਟ ਆ ਜੀ ਸਾਰਾ ਅਮਰ ਐਂਡ ਟੀਮ ਭਾਅ ਜੀ ਜਿਵੇਂ ਵਾਰਨਿੰਗ ਦੀ ਗੱਲ ਕਰੀਏ ਤਾਂ ਤੁਸੀਂ ਦੋ ਕਿਰਦਾਰ ਨਿਭਾਏ ਨੇ
ਸੋ ਮੈਨੂੰ ਇਹ ਆਪਣੇ ਆਪ ਨੂੰ ਇਹ ਲੱਗਦਾ ਕਿ ਸਭ ਤੋਂ ਜ਼ਿਆਦਾ ਲੱਕੀ ਤੁਸੀਂ ਹੋ ਕਿ ਤੁਹਾਨੂੰ ਅਲੱਗ ਅਲੱਗ ਤਰੀਕੇ ਦੀ ਜ਼ਿੰਦਗੀ ਜੀਣ ਨੂੰ ਮਿਲੀ ਹੈ ਨਾ ਔਰ ਗੀਪੇ ਬਾਰੇ ਤੁਸੀਂ ਕੀ ਐਕਸਪਲੇਨ ਕਰਨਾ ਚਾਹੁੰਦੇ ਹੋ ਮੈਨੂੰ ਇਹ ਲੱਗਦਾ ਹੁੰਦਾ ਜੋ ਤੁਸੀਂ ਡਿਜ਼ਰਵ ਕਰਦੇ ਹੋ ਤੁਹਾਨੂੰ ਮਿਲ ਜਾਂਦਾ ਤੁਹਾਨੂੰ ਕਿਰਦਾਰ ਚੁਣਦੇ ਆ ਜਦੋਂ ਮੈਨੂੰ ਲੱਗਦਾ ਵਨ ਖਤਮ ਹੋਈ ਸੀ ਤਾਂ ਮੇਰੇ ਦਿਮਾਗ 'ਚ ਹੈ ਹੀ ਨਹੀਂ ਸੀ ਕਿ ਕੀਪਾ ਪਰ ਗਿੱਪੀ ਵੀਰੇ ਦੇ ਦਿਮਾਗ 'ਚ ਉਦੋਂ ਸੀ ਕਿ ਫਿਰ ਉਹਨਾਂ ਨੇ ਬੁਲਾਇਆ ਕਿ ਇੱਦਾਂ ਇੱਦਾਂ ਡਬਲ ਰੋਲ ਹੈਗਾ ਅਤੇ ਤੂੰ ਕਰੈਕਟਰ ਕਰੇਗਾ ਅਤੇ ਮੇਰੇ ਲਈ ਚੈਲੇਂਜ ਹੈਗਾ ਸੀ ਕਿਉਂਕਿ ਇੱਕ ਬਹੁਤ ਛੋਟੀ ਜਿਹੀ ਤਾਰ ਹੁੰਦੀ ਆ ਮੈਨੂੰ ਲੱਗਦਾ ਕਿ ਛਿੰਦਾ ਇੱਕ ਹਿੱਟ ਕਰੈਕਟਰ ਸੀ ਔਰ ਦੁਬਾਰਾ ਤੁਸੀਂ ਉਹਨੂੰ ਮਾਰ ਕੇ ਕੀਪਾ ਪਰਫੋਰਮ ਕਰਨਾ ਤਾਂ ਉਹ ਬਹੁਤ ਇੱਕ ਤਾਰ ਜਿਹੀ ਹੁੰਦੀ ਆ ਜਿਹਦੇ 'ਤੇ ਤੁਸੀਂ ਇੱਧਰ ਉੱਧਰ ਨਹੀਂ ਜਾਣਾ ਹੁੰਦਾ ਕਿਉਂਕਿ ਕਈ ਵਾਰੀ ਐਂ ਜੇ ਹੁੰਦਾ ਨਾ ਆਡੀਅੰਸ ਕਹਿੰਦੀ ਯਾਰ ਛਿੰਦਾ ਠੀਕ ਸੀ ਕੀਪਾ ਤਾਂ ਉਹ ਪ੍ਰੈਸ਼ਰ ਸੀ ਬਟ ਉਹ ਸਾਰੀ ਟੀਮ ਇਸ ਵਾਰੀ ਤਾਮਾ ਜਾਮਾ ਇੰਨਾ ਵੱਡਾ ਸੀ ਕਿ ਤੁਹਾਡੇ ਲਈ 400-500 ਬੰਦਾ ਤੁਹਾਨੂੰ ਪਰਫੋਰਮ ਕਰਵਾਉਣ ਵਾਸਤੇ ਖੜ੍ਹਾ ਹੁੰਦਾ ਤੁਹਾਨੂੰ ਦਿਖਾਉਣ ਵਾਸਤੇ ਖੜ੍ਹਾ ਹੁੰਦਾ ਤਾਂ ਤੁਸੀਂ ਮੈਨੂੰ ਲੱਗਦਾ ਕਿ ਕੋਈ ਪ੍ਰੋਬਲਮ ਆਉਂਦੀ ਨਹੀਂ ਸੋ ਮੈਂ ਲੱਕੀ ਹੈਗਾ ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ ਕਿ ਜੇ ਮੈਂ ਵਾਰਨਿੰਗ 'ਚ ਕੀਪਾ ਨਾ ਵੀ ਕਰਦਾ ਤਾਂ ਮੈਂ ਸ਼ਾਇਦ ਬੈਕ ਸਟੇਜ ਕੰਮ ਕਰਦਾ ਕਿਉਂਕਿ ਵਾਰਨਿੰਗ ਮੈਨੂੰ ਇਹ ਇੱਕ ਬਲੱਡ ਨਾਲ ਜੁੜੀ ਚੀਜ਼ ਲੱਗਦੀ ਹੈ ਕਿ ਮੈਂ ਬੈਕ ਸਟੇਜ 'ਤੇ ਵੀ ਕੰਮ ਕਰਾਂ ਜਾਂ ਵਾਰਨਿੰਗ ਨਾਲ ਜੁੜਿਆ ਰਹਾਂ ਕਿਉਂਕਿ ਵਾਰਨਿੰਗ ਦੇ ਯੂਨੀਵਰਸ 'ਚ ਹੋਣਾ ਮੈਨੂੰ ਬਹੁਤ ਸਕੂਨ ਦਿੰਦਾ ਥੈਂਕ ਯੂ ਭਾਅ ਜੀ ਤੁਹਾਡੇ ਵੱਲ ਤੁਹਾਨੂੰ ਇੱਕ ਪਤਾ ਗੱਲ ਇਹ ਲੱਗੀ ਆ ਕਿ ਜੇ ਕੋਈ ਤੁਹਾਡਾ ਹਾਲ ਪੁੱਛਣ ਵੀ ਆਵੇ ਤਾਂ ਤੁਸੀਂ ਉਹਨੂੰ ਕਹਿ ਦਿੰਦੇ ਹੋ ਵੀ ਯਾਰ ਆ ਫਿਲਮ ਕਰੇਗਾ ਮਤਲਬ ਇੰਨੇ ਕਿਰਦਾਰ ਤਾਂ ਮੇਰੇ ਮਾਸਟਰ ਬਣਾਉਂਦੇ ਸੱਚ ਗੱਲ ਹੈ ਇਹ ਸੱਚ ਗੱਲ ਹੈ ਪੂਰੀ ਪੱਕੀ ਸੱਚ ਨਹੀਂ ਐਕਚੁਅਲੀ ਇਹ ਕੀ ਆ ਕਿ ਸਾਡੇ ਉੱਥੇ ਜਿਵੇਂ ਹੁਣ ਸਾਡਾ ਰੈਗੂਲਰ ਅਸੀਂ ਫਿਲਮਾਂ ਬਣਾਉਂਦੇ ਹਾਂ ਅਤੇ ਹੁਣ ਜਿਵੇਂ ਵਾਰਨਿੰਗ ਰਿਲੀਜ਼ ਹੋ ਰਹੀ ਆ ਅਤੇ ਅਰਦਾਸ ਸਰਬੱਤ ਦੇ ਭਲੇ ਦੀ ਉਹ ਫਿਲਮ ਦੀ ਸ਼ੂਟਿੰਗ ਚੱਲ ਰਹੀ ਆ ਅਤੇ ਉਸ ਤੋਂ ਅੱਗੇ ਦੋ ਫਿਲਮਾਂ ਸਾਡੀਆਂ ਲਾਈਨਡ ਅਪ ਨੇ ਜਿਨ੍ਹਾਂ ਦੀ ਕਾਸਟਿੰਗ ਕੂਸਟਿੰਗ ਚੀਜ਼ਾਂ ਹੁਣ ਸ਼ੁਰੂ ਹੋਣ ਲੱਗ ਜਾਣੀਆਂ ਨੇ ਅਤੇ ਹੁਣ ਉਹ ਜਦੋਂ ਕੋਈ ਐਂ ਕਿ ਵੀਰੀ ਆਪਣੇ ਆਰਟਿਸਟ ਕਿਉਂਕਿ ਇੱਥੋਂ ਹੀ ਬੰਦੇ ਲੱਭਣੇ ਹੁੰਦੇ ਨੇ ਹੈ ਨਾ ਉਹ ਕੋਈ ਮਿਲਦਾ ਤਾਂ ਮੈਨੂੰ ਲੱਗਦਾ ਯਾਰ ਇਹ ਕਰ ਸਕਦਾ ਹੈ ਨਾ ਤਾਂ ਉਹਨਾਂ 'ਚ ਮੈਂ ਕਈ ਵਾਰੀ ਕਹਿੰਦਾ ਇੱਦਾਂ ਨਹੀਂ ਹੈਗਾ ਉਹ ਬੰਦੇ ਜਦੋਂ ਕੋਈ ਆਉਂਦੇ ਆ ਉਹ ਆਏ ਤਾਂ ਕਈ ਵਾਰੀ ਯਾਦ ਆ ਜਾਂਦਾ ਕਿ ਯਾਰ ਹਾਂ ਲੈ ਇਹਦੇ ਨਾਲ ਗੱਲ ਕਰ ਸਕਦੇ ਆਪਾਂ ਸੋ ਇੱਦਾਂ ਹੋ ਜਾਂਦਾ ਜੀ ਠੀਕ ਮੈਂ ਨੋਟ ਕਰ ਲਿਆ ਤੈਨੂੰ ਬੋਲੀ ਵੀਰੇ ਜੇ ਪੰਮੇ ਤੇ ਗੇਜੇ ਤੋਂ ਬਾਅਦ ਕੋਈ ਬੰਦਾ ਹਾਈਲਾਈਟ ਹੋਇਆ ਤਾਂ ਉਹ ਸਿਟੀ ਹੈ ਸੋ ਸਿਟੀ ਨੂੰ ਕਿੰਨੀਆਂ ਕੁ ਵਾਰਨਿੰਗਾਂ ਮਿਲੀਆਂ ਨੇ ਪੰਮੇ ਬਾਈ ਹੋਰਾਂ ਵੱਲੋਂ ਜਾਂ ਗੇਜੇ ਬਾਈ ਹੋਰਾਂ ਵੱਲੋਂ ਅਸਲ 'ਚ ਵਾਰਨਿੰਗਾਂ ਬਹੁਤ ਮਿਲੀਆਂ ਨੇ ਜਦੋਂ ਤੁਸੀਂ ਫਿਲਮ ਦੇਖੋਗੇ ਉਦੋਂ ਪਤਾ ਲੱਗੂਗਾ ਕਿਉਂਕਿ ਪੰਮੇ ਬਾਈ ਨਾਲ ਜਿਹੜੀ ਜੁਗਲਬੰਦੀ ਹੈ ਨਾ ਸਿਟੀ ਦੀ ਖੂਨ ਪੀ ਜਾਂਦਾ ਪੰਮੇ ਦਾ ਮਤਲਬ ਤੁਸੀਂ ਦੇਖੋਗੇ ਵੀ ਚੀਜ਼ਾਂ ਕਿਉਂਕਿ ਲਿਖਿਆ ਕਰੈਕਟਰ ਇੰਨਾ ਸੋਹਣਾ ਹੈਗਾ ਤਾਂ ਮੈਨੂੰ ਆਪ ਨੂੰ ਕਰਕੇ ਬਹੁਤ ਮਜ਼ਾ ਆਇਆ ਅਤਰੰਗੀ ਕਰੈਕਟਰ ਔਰ ਉਹਦੇ ਨਾਲ ਨਾ ਤੁਸੀਂ ਸਾਰੇ ਇਮੋਸ਼ਨ ਨੂੰ ਦੇਖੋਗੇ ਉਹ ਰਵਾਊਗਾ ਵੀ ਤੁਹਾਨੂੰ ਹਸਾਊਗਾ ਵੀ ਜਿੰਨਾ ਕੁ ਖਤਰਨਾਕ ਬਣਾਇਆ ਉਨਾ ਖਤਰਨਾਕ ਵੀ ਹਾਂਜੀ ਮੈਂ ਨਾ ਇੱਕ ਬੋਲੀ ਦੀ ਗੱਲ ਸੱਚੀ ਐਡ ਕਰਨ ਲੱਗਿਆ ਇਹ ਬੜਾ ਹੀ ਸੱਚੀ ਬੜਾ ਇਮਾਨਦਾਰ ਅਤੇ ਓਨੈਸਟ ਐਕਟਰ ਆ ਅਕਸਰ ਤੌਰ ਦੇ ਉੱਤੇ ਕੀ ਹੁੰਦਾ ਨਾ ਜੇ ਤੁਸੀਂ ਫਿਲਮ ਦੇ ਵਿੱਚ ਕਿਸੇ ਐਕਟਰ ਦਾ ਨਾਲ ਸੀਨ ਕਰੋ ਕਿ ਉਹ ਐਕਟਰ ਦੀ ਬੇਇੱਜ਼ਤੀ ਹੋ ਰਹੀ ਆ ਕਈ ਵਾਰੀ ਐਕਟਰ ਉਹਨੂੰ ਇਸ ਤਰੀਕੇ ਨਾਲ ਖੇਡਦਾ ਵਾ ਕਿ ਲੋਕਾਂ ਨੂੰ ਐਂ ਨਾ ਲੱਗੇ ਵੀ ਮੇਰੀ ਬੇਇੱਜ਼ਤੀ ਹੋ ਗਈ ਇਹਨੂੰ ਤੁਸੀਂ ਸੀਨ ਦੱਸੋ ਵੀ ਇਸ 'ਚ ਤੇਰੀ ਬੇਇੱਜ਼ਤੀ ਹੋਣੀ ਚਾਹੀਦੀ ਆ ਪੂਰੀ ਔਰ ਤੂੰ ਫਿਰ ਇਹ ਇੱਕ ਫਿਲਮ 'ਚ ਇੱਕ ਸੀਨ ਆ ਇਹਦੇ ਥੱਪੜ ਪੈ ਜਾਂਦਾ ਇੱਕ ਤੁਸੀਂ ਬਿਲੀਵ ਕਰਿਓ ਇਹਦਾ ਬੈਸਟ ਸੀਨ ਆ ਬੋਲਿਓ ਸੱਚੇ ਉਹ ਇੰਨਾ ਵਧੀਆ ਹੈ ਮਤਲਬ ਮੈਂ ਜਦੋਂ ਉਹ ਸੀਨ ਦੇਖਿਆ ਤਾਂ ਮੈਨੂੰ ਐਂ ਲੱਗਿਆ ਮੈਂ ਕਿਹਾ ਯਾਰ ਵਟ ਆ ਸੀਨ ਹੈ ਨਾ ਕਿ ਯਾਰ ਬੰਦੇ ਨੇ ਸੀਨ 'ਚ ਜਾਨ ਪਾ ਤੀ ਉਹ ਸੀਨ ਦਾ ਮਾਹੌਲ ਬਣ ਗਿਆ ਸਿਰਫ ਇਹਦੇ ਐਕਸਪ੍ਰੈਸ਼ਨ ਨਾਲ ਹੈ ਨਾ ਇਹਨੇ ਇੰਨਾ ਅੱਛਾ ਪਰਫੋਰਮ ਕੀਤਾ ਵਾ ਸੋ ਉਹ ਪੂਰਾ ਤੁਸੀਂ ਰਿਲਾਈਜ਼ ਕਰਦੇ ਹੋ ਕਿ ਯਾਰ ਬੰਦੇ ਨੂੰ ਕੀ ਫੀਲ ਹੋਇਆ ਹੋਊਗਾ ਇਸ ਟਾਈਮ ਹੈ ਨਾ ਉਹ ਇਹ ਬਹੁਤ ਓਨੈਸਟ ਅਤੇ ਇਮਾਨਦਾਰ ਐਕਟਰ ਆ ਇਹਦੇ ਲਈ ਤਾੜੀਆਂ ਬੋਲੀ ਜਿਹਦੇ ਨਾਲ ਤੁਹਾਡੇ ਕਿਰਦਾਰ ਹੁੰਦੇ ਨੇ ਜਿਵੇਂ ਤੁਸੀਂ ਰੋਮਾਂਟਿਕ ਕਿਰਦਾਰ ਬਹੁਤ ਕਰਦੇ ਹੋ ਅਤੇ ਲਾਈਕ ਕੋਮੇਡੀ ਵਾਲੇ ਕਿਰਦਾਰ ਬਹੁਤ ਕਰਦੇ ਹੋ ਇਹ ਕਿਰਦਾਰ 'ਚ ਤੁਸੀਂ ਯੂ ਆਰ ਨੋਟ ਸਪੀਕਿੰਗ ਐਨੀਥਿੰਗ ਆਈ ਥਿੰਕ ਤੁਹਾਡਾ ਹਾਰਡਲੀ ਕੋਈ ਡਾਇਲੋਗ ਹੈ ਵਿੱਚ ਮੈਂ ਟ੍ਰੇਲਰ 'ਚ ਵੀ ਕੋਈ ਡਾਇਲੋਗ ਨਹੀਂ ਵੇਖਿਆ ਅਤੇ ਉਹਨਾਂ ਰੇਜ ਅਤੇ ਉਹਨਾਂ ਯੂ ਨੋ ਇਮੋਸ਼ਨ ਲਾਉਣਾ ਉਹਦਾ ਮੈਥਡ ਕੀ ਹੁੰਦਾ ਕਿ ਕਦੇ ਕਈ ਐਕਟਰ ਮੈਥਡ ਐਕਟਿੰਗ ਕਰਦੇ ਨੇ ਉਹ ਫੀਲ ਲਾਉਂਦੇ ਨੇ ਤੁਹਾਡਾ ਰਾਜ਼ ਕੀ ਸੀਗਾ ਦੇਖੋ ਜੀ ਹਲੇ ਤਾਂ ਅਸੀਂ ਤੁਹਾਡੇ ਸਵਾਲ ਦਾ ਜਵਾਬ ਦੇਣ ਦੇ ਕਾਬਲ ਹੋਏ ਨਹੀਂ ਮੈਥਡਾਂ ਵਾਲਾ ਹਿਸਾਬ ਸਾਨੂੰ ਤਾਂ ਆਇਆ ਹੈ ਨਹੀਂ ਹਲੇ ਹੈ ਨਾ ਅਸੀਂ ਤਾਂ ਆਪਦੇ ਹਿਸਾਬ ਨਾਲ ਹੀ ਕਰਦੇ ਹਾਂ ਇਹ ਸੀਨ ਕਰਦੇ ਹਾਂ ਸੀਨ ਤੋਂ ਬਾਅਦ ਅਸੀਂ ਦੇਖ ਲੈਂਦੇ ਹਾਂ ਵੀ ਠੀਕ ਲੱਗਦਾ ਕਿ ਨਹੀਂ ਲੱਗਦਾ ਅਤੇ ਇਹ ਦੇ ਵਿੱਚ ਗੇਜੇ ਦੇ ਕਰੈਕਟਰ 'ਚ ਜਿਹੜੀ ਮੇਰੇ ਲਈ ਟ੍ਰਬਲ ਸੀਗੀ ਬਾਕੀ ਸਾਰੀਆਂ ਚੀਜ਼ਾਂ ਠੀਕ ਸੀ ਮੇਰੇ ਲਈ ਨਾ ਥੋੜ੍ਹੀ ਮੇਰੀ ਲੱਤ ਪ੍ਰੋਬਲਮ ਸੀ ਅੱਛਾ ਕਿਉਂਕਿ ਇੱਕ ਤਾਂ ਅਸੀਂ ਸ਼ੁਰੂ ਦੇ ਵਿੱਚ ਜਦੋਂ ਪਲੇ ਕੀਤਾ ਸੀ ਅਤੇ ਮੈਂ ਸੱਜੀ ਲੱਤ ਖਰਾਬ ਕਰ ਬੈਠਿਆ ਆਪਦੀ ਅਤੇ ਮੈਨੂੰ ਸਾਰਾ ਭਾਰ ਖੱਬੀ 'ਤੇ ਪਾ ਕੇ ਤੁਰਨਾ ਪੈਂਦਾ ਸੀ ਓਕੇ ਅਤੇ ਉਹ ਮੈਂ ਉਵੇਂ ਹੀ ਚੱਲੀ ਗਿਆ ਉਵੇਂ ਹੀ ਚੱਲੀ ਗਿਆ ਅਤੇ ਉਹ ਐਕਸ਼ਨ ਇਹ ਉਹ ਕਈ ਚੀਜ਼ਾਂ ਐਕਸ਼ਨ ਦੀਆਂ ਫਸ ਜਾਂਦੀਆਂ ਸੀ
ਕਿਉਂਕਿ ਉਹ ਪਲੇ ਕਰਦੇ ਸੀ ਵੀ ਇੱਥੇ ਲੱਤ ਨਾਲ ਐਂ ਕਰਕੇ ਐਂ ਕਰ ਜੂ ਮੈਂ ਕਿਹਾ ਜੀ ਮੇਰੀ ਤਾਂ ਲੱਤ ਨਹੀਂ ਚੱਲਦੀ ਉਹ ਫਿਰ ਚੀਜ਼ ਤੋੜਨੀ ਮਰੋੜਨੀ ਪੈਂਦੀ ਸੀ ਉਹਨੂੰ ਮੈਨੇਜ ਕਰਨਾ ਪੈਂਦਾ ਸੀ ਫਿਰ ਜਿੱਥੇ ਲੱਤ ਮੈਂ ਯੂਜ਼ ਕਰਨੀ ਸੀ ਮੈਨੂੰ ਕਿਤੇ ਨਾ ਕਿਤੇ ਸਪੋਰਟ ਚਾਹੀਦੀ ਹੁੰਦੀ ਸੀ ਕਿ ਲੋਕਾਂ ਨੂੰ ਐਂ ਨਾ ਲੱਗੇ ਇਹਨੇ ਲੱਤ ਯੂਜ਼ ਕਰ ਲਈ ਸੋ ਉਸ ਚੀਜ਼ ਦੀ ਸਾਨੂੰ ਪ੍ਰੋਬਲਮ ਆਈ ਅਤੇ ਬਾਕੀ ਤਾਂ ਕੋਈ ਚੀਜ਼ ਨਹੀਂ ਬਾਕੀ ਤਾਂ ਮੈਨੂੰ ਲੱਗਦਾ ਕਿ ਕਰੈਕਟਰ ਮੈਨੂੰ ਸ਼ੁਰੂ 'ਚ ਕਿਉਂਕਿ ਮੈਂ ਲਿਖੇ ਆਪ ਕਰਕੇ ਮੈਨੂੰ ਦਿਮਾਗ 'ਚ ਬੈਠ ਗਿਆ ਸੀ ਉਹ ਕਰੈਕਟਰ ਔਰ ਪ੍ਰਿੰਸ ਦਾ ਵੀ ਜਿਵੇਂ ਮੈਨੂੰ ਲੱਗਦਾ ਪ੍ਰਿੰਸ ਨੂੰ ਜਦੋਂ ਪੰਮਾ ਕਰਨਾ ਪੈਂਦਾ ਅੱਜ ਦੀ ਰੇਟ 'ਚ ਇਹਨੂੰ ਬਹੁਤ ਜ਼ਿਆਦਾ ਐਫਰਟ ਨਹੀਂ ਕਰਨੀ ਪੈਂਦੀ ਕਿਉਂਕਿ ਅਸੀਂ ਇਸ ਫਿਲਮ ਦੇ ਉੱਤੇ ਇੰਨਾ ਕੰਮ ਕਰ ਲਿਆ ਡਿਟੇਲਿੰਗ ਕਰ ਲਈ ਇਹਨੂੰ ਤਾਂ ਹੁਣ ਜਦੋਂ ਦੂਜਾ ਕਰੈਕਟਰ ਕਰਾਉਂਦੇ ਹਾਂ ਜਿਵੇਂ ਹੁਣ ਮੈਨੂੰ ਅਰਦਾਸ 'ਚ ਕਰੈਕਟਰ ਕਰਾਇਆ ਇਹਨੂੰ 5-7 ਵਾਰੀ ਨਲਾ ਕੇ ਕਢਾਇਆ ਵਿੱਚੋਂ ਵੀ ਤੂੰ ਭੁੱਲ ਜਾ ਪੰਮੇ ਨੂੰ ਭੁੱਲ ਜਾ ਪਹਿਲੇ ਦਿਨ ਤਾਂ ਉਵੇਂ ਹੀ ਜਾ ਕੇ ਕਹਿੰਦਾ ਹਾਂ ਉਹ ਮੈਂ ਕਿਹਾ ਅਰਦਾਸ 'ਚ ਆਪਾਂ ਹੈ ਨਾ ਵੀ ਐਂ ਨਹੀਂ ਬਾਈ ਫਿਰ ਸੈੱਟ ਕੀਤਾ ਇਹਦਾ ਪੰਮਾ ਕੱਢਿਆ ਉਹਦੇ 'ਚੋਂ ਕੱਢ ਕੇ ਪਰ ਹਾਂ ਘੁੱਗੀ ਭਾਅ ਜੀ ਵਾਲੇ ਚੱਕ ਘੁੱਗੀ ਭਾਅ ਜੀ ਨੂੰ ਘੁੱਗੀ ਭਾਅ ਜੀ ਨੇ ਕਿਹਾ ਸੀ ਅਰਦਾਸ ਸਰਬੱਤ ਦਾ ਭਲਾ ਸ਼ੂਟ ਕਰਦੇ ਘੁੱਗੀ ਭਾਅ ਜੀ ਨੇ ਇਹਨੇ ਕੋਈ ਉਹਨਾਂ ਨੂੰ ਗੱਲ ਕਹੀ ਘੁੱਗੀ ਭਾਅ ਜੀ ਜਦ ਹੀ ਕਹਿੰਦੇ ਕੱਟ ਮੈਂ ਕੀ ਗੱਲ ਕਹਿੰਦਾ ਇਹ ਤਾਂ ਪੰਮੇ ਵਾਂਗੂ ਪੈਂਦਾ ਮੈਨੂੰ ਕਹਿੰਦੇ ਇਹਨੂੰ ਦੱਸੋ ਵੀ ਕੌਣ ਹੈ ਪਰ ਮੈਨੂੰ ਮੈਂ ਇਹ ਨਹੀਂ ਕਹਿੰਦਾ ਮੈਨੂੰ ਹਾਲੇ ਵੀ ਐਂ ਲੱਗਦਾ ਪੰਮਾ ਇਹਦਾ ਬੜਾ ਆਈਕੋਨਿਕ ਐਕਟਰ ਆ ਕਰੈਕਟਰ ਆ ਜਿਹੜਾ ਦੀ ਲੋਕ ਸਾਰੇ ਇੰਨਾ ਪਛਾਣ ਕਰਦੇ ਆ ਬਟ ਮੈਨੂੰ ਲੱਗਦਾ ਕਿ ਜਿਹੜਾ ਇਹਨੇ ਅਰਦਾਸ ਸਰਬੱਤ ਦੇ ਭਲੇ 'ਚ ਕਰੈਕਟਰ ਕੀਤਾ ਉਹ ਇਹਦੀ ਲਾਈਫ ਦਾ ਬੈਸਟ ਹੋ ਬਿਲਕੁਲ ਬਿਲਕੁਲ ਉਹ ਇਹਦੀ ਲਾਈਫ ਦਾ ਬੈਸਟ ਹੋ ਤੇ ਸਰ ਤੁਸੀਂ ਕੋਈ ਡਾਇਲੌਗ ਨਹੀਂ ਬੋਲਿਆ ਟ੍ਰੇਲਰ 'ਚ ਤਾਂ ਆਡੀਅੰਸ ਨੂੰ ਤੁਸੀਂ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜੀ ਮੈਂ ਤਾਂ ਕੋਈ ਨਹੀਂ ਵਾਰਨਿੰਗ ਦਿੰਦਾ ਜੀ ਵਾਰਨਿੰਗਾਂ ਤਾਂ ਇਹ ਦਿੰਦਾ ਪੰਮਾ ਮੈਂ ਤਾਂ ਕੋਈ ਵਾਰਨਿੰਗ ਨਹੀਂ ਕਿਉਂਕਿ ਮੈਂ ਤਾਂ ਬੋਲਦਾ ਹੀ ਨਹੀਂ ਗਾ ਮੈਂ ਆਡੀਅੰਸ ਨੂੰ ਕਾਹਦੀ ਵਾਰਨਿੰਗ ਦੇਣੀ ਆ ਮੈਂ ਤਾਂ ਆਡੀਅੰਸ ਨੂੰ ਰਿਕੁਐਸਟ ਕਰ ਸਕਦਾ ਕਿ 2 ਫਰਵਰੀ ਨੂੰ ਫਿਲਮ ਆ ਰਹੀ ਹੈ ਅਤੇ ਤੁਸੀਂ ਆ ਕੇ ਦੇਖਿਓ ਜੀ ਪ੍ਰਿੰਸ ਭਾਅ ਜੀ ਆਉਣ ਪੰਮੇ ਕੋਲ ਮਹਿੰਗੇ ਮਹਿੰਗੇ ਹਥਿਆਰ ਤਾਂ ਆ ਗਏ ਚੱਪਲਾਂ ਮੈਨੂੰ ਲੱਗਦਾ ਪੁਰਾਣੀਆਂ ਕਿ ਚੇਂਜ ਕੀਤੀਆਂ ਚੱਪਲਾਂ ਪੁਰਾਣੀਆਂ ਚੱਪਲਾਂ ਦਾ ਕਿਉਂਕਿ ਬਹੁਤ ਟ੍ਰੈਂਡ ਰਿਹਾ ਲੋਕਾਂ ਨੇ ਬਹੁਤ ਪਸੰਦ ਕੀਤਾ ਭਾਅ ਜੀ ਐਤਕੀ ਨਾ ਵੈਸੇ ਤੁਸੀਂ ਆਪਣੇ 2 ਦਿਨ ਅੰਦਰ ਰਹਿ ਗਏ ਆਪਾਂ ਤੁਹਾਨੂੰ ਫਿਲਮ ਦਿਖਾ ਦੇਣੀ ਆ 31 ਨੂੰ ਐਤਕੀ ਚੱਪਲੀ ਵਾਲਾ ਸੀਨ ਬਹੁਤ ਘੈਂਟ ਆ ਮਤਲਬ ਬੈਸਟ ਸੀਨ ਆ ਉਹ ਹਾਂ ਮਤਲਬ ਜਦੋਂ ਲਿਖ ਵੀ ਆਈ ਅਸੀਂ ਬਹੁਤ ਹੱਸੇ ਸੀ ਬਟ ਜਦੋਂ ਅਮਰ ਨੇ ਸ਼ੂਟ ਕੀਤਾ ਨਾ ਉਹ ਐਤਕੀ ਚੱਪਲੀ ਆਈਕੋਨਿਕ ਹੋ ਗਈ ਚੱਪਲੀ ਐਤਕੀ ਦਾ ਮਾਸ ਉਹ ਨਹੀਂ ਐਕਟੀ ਥੋੜ੍ਹਾ ਜਿਹਾ ਮੈਂ ਓਵਰ ਕੌਨਫੀਡੈਂਸ ਲੈ ਗਿਆ ਹਾਂ ਹਾਂ ਅਸਲ 'ਚ ਜਦੋਂ ਗਿੱਪੀ ਬਾਈ ਜੀ ਨੇ ਗੱਲ ਕੀਤੀ ਨਾ ਤਾਂ ਮੈਂ ਤਾਂ ਉਹ ਕੀਤਾ ਸੀ ਵੀ ਮੇਰਾ ਪਿਆ ਮੈਂ ਆਪਾਂ ਉਦੋਂ ਦੇ ਜਦੋਂ ਇਸ਼ਕ ਇਸ਼ਕ ਗਾਣਾ ਆਇਆ ਵੀ ਉਹ ਪੱਖਾ ਜਿਹਾ ਚੱਲਦਾ ਅਤੇ ਡੰਡ ਲੱਗੀ ਜਾਂਦੇ ਆਪਾਂ ਨੂੰ ਉਦੋਂ ਦੇ ਘੈਂਟ ਲੱਗਦੇ ਆ ਭਾਅ ਜੀ ਇਸੀ ਪਿਆਰ ਦੀ ਨਾ ਮੈਂ ਗੱਲ ਕਰ ਰਹੀ ਸੀ ਹਾਂ ਜਿਹੜੀ ਸ਼ੁਰੂਆਤ ਹੋਈ ਨਾ ਫਿਲਮ ਦੀ ਅਤੇ ਬਹੁਤ ਜ਼ਿਆਦਾ ਪਿਆਰ ਪਾਇਆ ਇਹਨਾਂ ਨੇ ਸਾਰਿਆਂ ਨੇ ਬਹੁਤ ਪਿਆਰ ਪਾਇਆ ਹਾਂ ਔਰ ਬਰਕਤ ਹੋ ਗਈ ਹੰਬਲ ਦੀ ਬਰਕਤ ਹੋ ਗਈ ਕੈਰੀ ਔਨ ਜੱਟੀ ਆ ਰਹੀ ਹੈ ਅਤੇ ਮੈਂ ਅਰਦਾਸ ਵੀ ਸ਼ੂਟ ਕਰ ਰਹੀ ਹਾਂ ਅਤੇ ਇਟ ਆਲ ਆਫ ਇਟ ਲੁਕਸ ਵੈਰੀ ਪ੍ਰੋਮਿਸਿੰਗ ਐਂਡ ਆਫਕੋਰਸ ਆਈ ਐਮ ਗ੍ਰੇਟਫੁਲ ਟੂ ਹੰਬਲ ਫੋਰ ਆਲ ਆਫ ਦਿਸ ਕਿਉਂਕਿ ਐਜ਼ ਐਨ ਆਰਟਿਸਟ ਯੂ ਨੋ ਆਪ ਬਹੁਤ ਸਾਲੋਂ ਸੇ ਕੋਸ਼ਿਸ਼ ਕਰਤੇ ਹੋ ਕੋਸ਼ਿਸ਼ ਕਰਤੇ ਹੋ ਔਰ ਆਪ ਵੋ ਮੌਕਾ ਢੂੰਡ ਰਹੇ ਹੋਤੇ ਹੋ ਕਿ ਕੋਈ ਆਪਕੋ ਵੋ ਪਲੈਟਫਾਰਮ ਦੇ ਕਿ ਆਪਨੇ ਜੋ ਇਤਨੀ ਸਟਰਗਲ ਕੀ ਹੈ ਤੋ ਵੋ ਮੁਝੇ ਹੰਬਲ ਸੇ ਮਿਲਾ ਜਿਸਕੇ ਲਈ ਮੈਂ ਹਮੇਸ਼ਾ ਗ੍ਰੇਟਫੁਲ ਰਹੂੰਗੀ ਔਰ ਮੁਝੇ ਕਭੀ ਵੀ ਹੰਬਲ ਸੇ ਕੋਈ ਵੀ ਕਾਲ ਆਏਗਾ ਮੈਂ ਕਭੀ ਕੁਐਸ਼ਨ ਕਿਉਂ ਕਿਆ ਕਿਸ ਲਈ ਕਹਾਂ ਨਹੀਂ ਬਿਕੋਜ ਦੈਟ ਇਜ਼ ਮਾਈ ਵੇ ਆਫ ਸ਼ੋਇੰਗ ਗ੍ਰੈਟੀਟਿਊਡ ਤੋ ਵੋ ਬਰਕਤ ਹਮੇਸ਼ਾ ਰਹੇਗੀ ਸੋ ਆਉਣੇ ਵਾਲੇ ਹੈ ਕੈਰੀ ਔਨ ਜੱਟੀ ਆ ਰਹੀ ਹੈ ਵਾਰਨਿੰਗ ਟੂ ਕੇ ਬਾਅਦ ਉਸਕੇ ਬਾਅਦ ਅਰਦਾਸ ਹੈ ਐਂਡ ਰੌਣਕ ਜੋ ਜਨ ਆਏ ਉਹੀ ਕੈਰੈਕਟਰ ਹੈ ਰੌਣਕ ਰੌਣਕ ਆਏਗੀ ਗੇਜੇ ਦੀ ਜ਼ਿੰਦਗੀ ਵਿੱਚ ਰੌਣਕ ਫੈਲਾਏਗੀ ਅਤੇ ਫਿਰ ਕੀ ਹੋਏਗਾ ਉਹ ਤੁਹਾਨੂੰ 2 ਫਰਵਰੀ ਨੂੰ ਵੇਖਣਾ ਪਏਗਾ ਗਿੱਪੀ ਭਾਈ ਜਿੱਦਾਂ ਸਾਨੂੰ ਹੁਣ ਪਤਾ ਲੱਗਿਆ ਕਿ ਤੁਹਾਡੀ ਜ਼ਿੰਦਗੀ 'ਚ ਰੌਣਕ ਆਉਣ ਲੱਗੀ ਹੈ ਨਾ ਵਾਰਨਿੰਗ 1 ਦੇ ਵਿੱਚ ਜਿਹੜਾ ਤੁਹਾਡਾ ਕਿਰਦਾਰ ਸੀਗਾ ਗੇਜਾ ਇੱਕ ਵੱਖਰੇ ਤਰ੍ਹਾਂ ਦਾ ਉਹਦਾ ਕਿਰਦਾਰ ਜਿਹੜਾ ਲੋਕਾਂ ਦੇ ਵਿੱਚ ਗਿਆ ਪਰ ਵਾਰਨਿੰਗ 2 ਜਿਹੜੀ ਹੈ ਉਹ ਮੇਰੇ ਖਿਆਲ ਨਾਲ ਉਹਦੇ ਜ਼ਿੰਦਗੀ ਦੇ ਬਾਕੀ ਪੱਖ ਵੀ ਮੂਹਰੇ ਰੱਖਦੀ ਨਜ਼ਰ ਆਊਗੀ ਉਹਦੀ ਜ਼ਿੰਦਗੀ ਪਿੱਛੇ ਕਿੱਦਾਂ ਦੀ ਸੀ ਉਹ ਗੇਜਾ ਬਣਿਆ ਕਿੱਦਾਂ ਅਤੇ ਵਾਰਨਿੰਗ 2 ਦੇ ਵਿੱਚ ਸਾਨੂੰ ਹੋਰ ਕਿਹੜੇ ਕਿਹੜੇ ਕਰੈਕਟਰਸ ਨੇ ਜਿਨ੍ਹਾਂ ਦੇ ਵੱਖੋ ਵੱਖਰੇ ਪੱਖ ਦੇਖਣ ਨੂੰ ਮਿਲਣਗੇ ਦੇਖੋ ਜੀ 2-3 ਕਰੈਕਟਰ ਤਾਂ ਇੱਦਾਂ ਦੇ ਨੇ ਜਿਹੜੇ ਤੁਸੀਂ ਪਹਿਲਾਂ ਨਹੀਂ ਦੇਖੇ ਹੈਗੇ
ਜਿਵੇਂ ਰਾਹੁਲ ਭਾਜੀ ਦਾ ਕਰੈਕਟਰ ਪਹਿਲੀ ਵਾਰੀ ਐਡ ਹੋਇਆ ਵਾ, ਜੱਗੀ ਦਾ ਕਰੈਕਟਰ, ਅਤੇ ਤੁਸੀਂ ਛਿੰਦਾ ਦੇਖਿਆ ਸੀ ਬਟ ਕੀਪਾ ਹੁਣ ਐਡ ਹੋਇਆ, ਫਿਰ ਹੁਣ ਫਿਲਮ ਅੱਗੇ ਜੇਲ੍ਹ 'ਚ ਆ ਗਈ, ਜੇਲ੍ਹ 'ਚ ਜੇਲਰ ਮਿਲੂਗਾ, ਬਾਕੀ ਦੇ ਕੈਦੀ ਮਿਲਣਗੇ, ਜਿਵੇਂ ਸੀਟੀ ਹੁਣੀ ਨਵੇਂ ਆਏ ਨੇ ਸਾਰੇ ਦੇ ਸਾਰੇ, ਉਹ ਹੈਗੇ ਆ। ਸੋ ਗੇਜੇ ਦਾ ਡੈਫੀਨੇਟਲੀ ਅਸੀਂ ਇੱਕ ਪੱਖ ਚੱਕਿਆ ਵਾ ਜੀ, ਪਾਸਟ ਉਹਦਾ ਕਿ ਕੀ ਸੀਗਾ, ਜਿਵੇਂ ਆਪਾਂ ਨੂੰ ਟ੍ਰੇਲਰ 'ਚ ਵੀ ਪਤਾ ਲੱਗਦਾ ਵਾ। ਸੋ ਉਹ ਤਾਂ ਮੈਂ ਉਹਦੇ ਬਾਰੇ ਜ਼ਿਆਦਾ ਹੁਣ ਤੁਹਾਨੂੰ ਦੱਸ ਨਹੀਂ ਸਕਦਾ, ਕਿਉਂਕਿ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਫਿਲਮ ਕੀ ਆ, ਦੇਖੋ ਜੀ ਅਸੀਂ ਨਾ ਬਹੁਤਾ ਇਹ ਨਹੀਂ ਕੀਤਾ ਹੈਗਾ ਕਿ ਤੁਹਾਨੂੰ ਕੁਛ ਨਵਾਂ ਦਿਖਾਈਏ, ਕਿਉਂਕਿ ਤੁਸੀਂ ਵਾਰਨਿੰਗ ਨੂੰ ਪਿਆਰ ਕੀਤਾ, ਤੁਸੀਂ ਵਾਰਨਿੰਗ ਦੇਖਣ ਚੱਲੇ ਹੋ, ਤੁਹਾਨੂੰ ਅਸੀਂ ਵਾਰਨਿੰਗ ਹੀ ਦਿਖਾਵਾਂਗੇ, ਹੈ ਨਾ। ਜਿਹੜੇ ਕਰੈਕਟਰਾਂ ਨੂੰ, ਜਿਹੜੇ ਪੰਮੇ ਨੂੰ ਜਿਸ ਤਰੀਕੇ ਨਾਲ ਤੁਸੀਂ ਪਿਆਰ ਕੀਤਾ, ਜਿਸ ਤਰੀਕੇ ਨਾਲ ਲੋਕ ਉਹਨੂੰ ਦੇਖਣਾ ਚਾਹੁੰਦੇ ਸੀ, ਈਵਨ ਟ੍ਰੇਲਰ 'ਚ ਵੀ ਤੁਸੀਂ ਦੇਖ ਹੀ ਰਹੇ ਹੋ ਜਿਹੜੇ ਉਹਦੇ ਆ ਡਾਇਲੋਗ ਆ, ਸੀ ਟੀ ਵਾਲੇ ਮੇਰੇ ਮੰਜੇ 'ਤੇ ਤਾਂ ਨਹੀਂ ਬੈਠੇ, ਯੇ ਵੋ, ਫਿਲਮ ਇਹੀ ਹੈ, ਫਿਲਮ ਸਿਰ ਸਾਰੀ ਇਹੀ ਆ। ਹਾਂ, ਕਿਉਂਕਿ ਜਦੋਂ ਆਪਾਂ ਕੋਈ ਕਹਾਣੀ ਲਿਖਦੇ ਹਾਂ ਉਹਦੀਆਂ ਲੇਅਰਸ ਹੁੰਦੀਆਂ ਨੇ, ਉਹਦੇ ਬੈਕਡ੍ਰੋਪ ਕੀ ਆ, ਬੰਦਾ ਸੋਚਦਾ ਕਿ ਯਾਰ ਇਹ ਕੈਦੀ ਆਇਆ, ਹੁਣ ਬੋਲੀ ਆ, ਬੋਲੀ ਕੌਣ ਆ, ਇਹਦਾ ਪਿੱਛੇ ਵੀ ਕੁਛ ਹੈ ਜਾਂ ਨਹੀਂ ਹੈ, ਉਹ ਚਾਹੇ ਅਸੀਂ ਇੱਕ ਛੋਟੇ ਜਿਹੇ ਸੀਨ 'ਚ ਦੱਸ ਕੇ ਲੰਘ ਜਾਈਏ, ਬਟ ਉਹ ਸਾਨੂੰ ਮਾੜਾ ਜਿਹਾ ਦੱਸਣਾ ਪੈਂਦਾ, ਉਵੇਂ ਇਨਫੋਰਮੇਸ਼ਨ ਨੇ। ਬਾਕੀ ਕੀ ਹੈ ਕਿ ਕਹਾਣੀ ਤੁਹਾਨੂੰ ਉੱਦਾਂ ਹੀ ਮਿਲੂਗੀ ਉਸੇ ਤਰੀਕੇ ਦੀ। ਯੈਸ, ਦਿਸ ਇਜ਼ ਦ ਲਾਸਟ ਕੁਐਸਚਨ ਫਰੋਮ ਮੀਡੀਆ, ਤੁਸੀਂ ਲੈ ਸਕਦੇ ਪਲੀਜ਼। ਮੈਂ ਇਹ ਪੁੱਛਣਾ ਚਾਹੁੰਦਾ ਵੀ ਭਾਨਾ ਭਾਅ ਜੀ ਤੋਂ ਕੀ ਕਰਾ ਰਹੇ ਹੋ, ਮਤਲਬ ਇੰਨੀ ਕੁ ਚੀਜ਼ ਆਉਂਦੀ ਹੁੰਦੀ ਹੈ ਅਤੇ ਸਾਰੇ ਹੱਸ ਪੈਂਦੇ ਆ ਜਦੋਂ ਆਪਾਂ ਥੀਏਟਰ 'ਚ ਬੈਠੇ ਹੁੰਦੇ ਹਾਂ। ਭਾਨੇ ਤੋਂ ਕੀ ਕਰਾਇਆ ਸੀ ਫਿਲਮ 'ਚ? ਫਿਲਮ 'ਚ ਭਾਨੇ ਨੇ ਸਿਉ ਖਾਧਾ ਫਿਲਮ 'ਚ, ਪੁੱਛ ਲਈਏ ਹੈ ਕਿ ਨਹੀਂ। ਔਰ ਤੁਸੀਂ ਇੱਕ ਸੱਚੀ ਗੱਲ ਦੇਖੋ, ਹੁਣ ਤੁਹਾਨੂੰ ਮੈਂ ਦੱਸਤੀ ਗੱਲ ਵੀ ਭਾਨੇ ਨੇ ਸਿਉ ਖਾਧਾ, ਉਹਨੇ ਐਪਲ ਖਾਧਾ, ਤੁਸੀਂ ਫਿਲਮ ਦੇਖ ਲੈਣੀ ਹੈ ਪਰਸੋਂ ਚੌਥੇ ਨੂੰ, ਔਰ ਤੁਸੀਂ ਆਪ ਆ ਕੇ ਦੱਸਿਓ ਮੈਨੂੰ ਵੀ ਭਾਨੇ ਨੇ ਕੀ ਕੀਤਾ, ਹੈ ਨਾ। ਥੈਂਕ ਯੂ ਸਰ, ਥੈਂਕ ਯੂ ਐਂਡ ਬੈਸਟ ਆਫ ਲੱਕ ਸਾਰਿਆਂ ਨੂੰ। ਕਿਆ ਬਾਤ ਹੈ, ਥੈਂਕ ਯੂ ਸੋ ਮਚ।